ਦੇਖ ਵੀਰ ਜੀ, ਨਾ ਤੇ ਇੱਥੇ ਗਲੀਆਂ ਪੱਕੀਆਂ ਨੇ, ਨਾ ਕੋਈ ਸਹੂਲਤ ਹੈ, ਕੋਈ ਵੀ ਪਾਣੀ ਦੀ ਸਹੂਲਤ ਨਹੀਂ ਹੈਗੀ, ਸੀਵਰੇਜ ਦਾ ਨਹੀਂ ਹੈਗਾ, ਕੋਈ ਵੀ ਸਹੂਲਤ ਦਾ ਪ੍ਰਬੰਧ ਨਹੀਂ ਹੈਗਾ। ਸਾਡੀ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਇੱਕੋ ਹੀ ਅਪੀਲ ਹੈ, ਔਰ ਸਾਰੇ ਪੰਜਾਬ 'ਚ ਵੀ, ਮੈਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਰੇ ਘਰ ਘਰ ਜਾ ਕੇ ਇਹ ਗੱਲ ਕਹਿ ਰਿਹਾ ਕਿ ਜੋ ਭ੍ਰਿਸ਼ਟਾਚਾਰ ਹੈ, ਜੋ ਭ੍ਰਿਸ਼ਟਾਚਾਰੀ ਨੇ, ਸਾਡਾ ਸਭ ਤੋਂ ਪਹਿਲਾ ਮਕਸਦ ਹੈ ਉਹਨਾਂ ਨੂੰ ਖਤਮ ਕਰਨਾ, ਕਿਉਂਕਿ ਭ੍ਰਿਸ਼ਟਾਚਾਰ ਹੀ ਕਿਹੋ ਜਿਹੀ ਚੀਜ਼ ਹੈ ਜਿਹੜੀ ਨੇ ਅੱਜ ਤੱਕ ਸਾਨੂੰ 72-73 ਸਾਲਾਂ 'ਚ, ਹੁਣ ਸਾਡੇ ਬੀਬਾ ਜੀ ਕਹਿ ਕੇ ਹਟੇ ਨੇ, ਕਹਿੰਦੇ ਨਾ ਸਾਡੇ ਇੱਥੇ ਗਲੀ ਹੈ, ਨਾ ਸਾਡੇ ਇੱਥੇ ਪਾਣੀ ਹੈ, ਨਾ ਸਾਡੇ ਇੱਥੇ ਸਟਰੀਟ ਲਾਈਟ ਹੈ। ਤੁਸੀਂ ਇਹ ਦੱਸੋ ਵੀ ਜੇ ਸਾਡੇ ਸਰਕਾਰਾਂ ਇੰਨੇ ਸਾਲਾਂ ਦੇ ਵਿੱਚ ਸਾਨੂੰ ਇਹ ਮੁੱਢਲੀਆਂ ਸਹੂਲਤਾਂ ਨਹੀਂ ਦੇ ਸਕੀਆਂ, ਅਸੀਂ ਇਹ ਸਰਕਾਰਾਂ ਦਾ ਕੀ ਕਰਾਂਗੇ? ਇਹ ਕਿਸ ਕੰਮ ਦੀਆਂ ਸਰਕਾਰਾਂ ਨੇ? ਅਸੀਂ ਜੇ ਜਿੰਨਾ ਚਿਰ ਇਹਨਾਂ ਨੂੰ ਬਦਲਦੇ ਨਹੀਂ ਆ, ਅਸੀਂ ਲੋਕਾਂ ਨੂੰ ਇਹ ਬਦਲਣਾ ਪੈਣਾ, ਇਹਨਾਂ ਸਰਕਾਰਾਂ ਨੂੰ ਬਦਲਣਾ ਪੈਣਾ ਜਿਹੜੀਆਂ ਇਹ ਭ੍ਰਿਸ਼ਟਾਚਾਰੀ ਬਣੀਆਂ ਹੋਈਆਂ ਨੇ। ਔਰ ਤੁਸੀਂ ਇਹ ਦੱਸੋ ਵੀ ਇੰਨੇ ਕਰੋੜਾਂ ਅਰਬਾਂ ਰੁਪਇਆ, ਜੇ ਪਾਤਲਾ ਦਾ ਖੋਲ ਕੇ ਦੇਖ ਲਓ ਇੱਥੇ ਲਿਖਿਆ ਹੋਊਗਾ, ਇੰਨੇ ਕਰੋੜ ਰੁਪਇਆ ਪਾਤਲਾ 'ਚ ਲਗਾ ਦਿੱਤਾ, ਪਰ ਉਹ ਲੱਗਿਆ ਕਿੱਥੇ ਆ? ਆਹ ਗਲੀਆਂ ਮਹੱਲੇ ਵਾਲੇ ਤਾਂ ਦੇਖੋ ਅੱਜ 73-74 ਸਾਲ ਹੋ ਗਏ, ਅੱਜ ਵੀ ਆਪਣੇ ਕਹਿੰਦੇ ਨਾ ਤਾਂ ਸਾਡੀ ਗਲੀ ਹੈ, ਨਾ ਸਾਡੇ ਸਟਰੀਟ ਲਾਈਟ ਹੈ, ਨਾ ਸਾਡੇ ਸੀਵਰੇਜ ਹੈ, ਨਾ ਸਾਡੇ ਪਾਣੀ ਹੈ। ਦੇਖੋ ਜੀ, ਬੀਜੇਪੀ ਦਾ ਬਾਈਕਾਟ ਤਾਂ ਲੋਕਾਂ ਨੇ ਇਸ ਕਰਕੇ ਕੀਤਾ ਕਿਉਂਕਿ ਉਹ ਭ੍ਰਿਸ਼ਟਾਚਾਰੀ ਵੀ ਨੇ। ਨੰਬਰ 2, ਜੋ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਛੋਟੇ ਦੁਕਾਨਦਾਰਾਂ ਦਾ, ਆਮ ਪੰਜਾਬੀਅਤ ਦਾ ਜਿਹੜਾ ਗਲਾ ਘੁੱਟਣ ਦਾ ਹੱਥ ਹੈ, ਉਹ ਸਾਰਾ ਬੀਜੇਪੀ ਦੇ ਹੱਥ ਹੈ। ਬੀਜੇਪੀ ਨੇ ਆਪਣੇ ਆਪ ਨੂੰ ਤਾਂ ਬੇਸ਼ੱਕ ਪਿੱਛੇ ਕਰੇ ਨਾ ਕਰੇ, ਪਰ ਉਹ ਲੋਕਾਂ ਨੇ ਪਿੱਛੇ ਕੀਤੀ ਹੋਈ ਹੈ। ਲੋਕ ਹੁਣ ਪੰਜਾਬ ਦੇ ਵਿੱਚ ਬੀਜੇਪੀ ਨੂੰ ਬਿਲਕੁਲ ਉਹ ਨਹੀਂ ਕਰਦੇ ਹੈਗੇ, ਲਾਈਕ ਨਹੀਂ ਕਰਦੇ ਹੋ ਕਿ ਜੋ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਨੇ, ਜਿਨ੍ਹਾਂ ਨੇ ਜਿਸ ਤਰ੍ਹਾਂ ਦਿੱਲੀ 'ਚ ਕੰਮ ਕਰਕੇ ਦਿਖਾਇਆ, ਇੱਕ ਆਮ ਲੋਕਾਂ ਦੀ ਸਹੂਲਤਾਂ ਦਿੱਤੀਆਂ ਨੇ, ਆਮ ਲੋਕਾਂ ਲਈ ਸਰਕਾਰੀ ਸਕੂਲਾਂ ਨੂੰ ਵਧੀਆ ਬਣਾਇਆ, ਆਮ ਲੋਕਾਂ ਲਈ ਇਲਾਜ ਫ੍ਰੀ ਕੀਤੇ ਨੇ, ਆਮ ਲੋਕਾਂ ਲਈ ਸਾਰੀਆਂ ਸਹੂਲਤਾਂ ਦਿੱਲੀ 'ਚ ਦਿੱਤੀਆਂ ਨੇ, ਉਹੀ ਸਾਡਾ ਮਾਡਲ ਹੈ। ਅਸੀਂ ਦਿੱਲੀ ਮਾਡਲ 'ਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਪੰਜਾਬ ਦੇ ਵਿੱਚ ਅਸੀਂ ਉਸੇ ਤਰ੍ਹਾਂ ਸਕੂਲ ਬਣਾਉਣੇ ਨੇ, ਉਸ ਤਰ੍ਹਾਂ ਸਿਹਤ ਦੀਆਂ ਸੇਵਾਵਾਂ ਦੇਣੀਆਂ ਨੇ ਦਿੱਲੀ ਵਾਂਗੂ, ਉਸੇ ਤਰ੍ਹਾਂ ਭ੍ਰਿਸ਼ਟਾਚਾਰ ਰਹਿਤ ਹੈ ਜਿਹੜਾ ਰਾਜ ਦੇਣਾ ਲੋਕਾਂ ਨੂੰ, ਔਰ ਆਮ ਲੋਕਾਂ ਨੂੰ ਕਹਿਣਾ ਕਿ ਆਮ ਲੋਕ ਅੱਗੇ ਆਉਣ, ਜਿਹੜੇ ਇਹ ਪੀੜ੍ਹੀ ਦਰ ਪੀੜ੍ਹੀ ਬੈਠੇ ਨੇ, ਜਿਹਨਾਂ ਦਾ ਕਹਿੰਦਾ ਪਹਿਲਾਂ ਜੀ ਇਹ ਫਲਾਣਾ ਲੀਡਰ ਸੀ, ਹੁਣ ਉਹਦਾ ਮੁੰਡਾ ਲੀਡਰ ਹੈ, ਅੱਗੇ ਨੂੰ ਫਿਰ ਉਹਦਾ ਮੁੰਡਾ ਲੀਡਰ ਹੈ, ਇਹ ਕੰਮ ਬਿਲਕੁਲ ਖਤਮ ਹੋਣਾ ਚਾਹੀਦਾ ਕਿਉਂਕਿ ਇਹਨਾਂ ਲੋਕਾਂ ਨੇ ਰਾਜਨੀਤਿਕ ਕਬਜ਼ਾ ਕੀਤਾ ਹੈ ਪੰਜਾਬ ਦੇ। ਅਸੀਂ ਵੋਟਰਾਂ ਨੂੰ ਇਹ ਕਹਿੰਦੇ ਵੀ ਸਾਡਾ ਸਾਥ ਦਿਓ ਜੀ, ਸਾਡਾ ਸਾਥ ਦਿਓ ਤਾਂ ਕਿ ਅਸੀਂ IIMC ਦੀਆਂ ਚੋਣਾਂ ਜਿੱਤੀਏ ਤੇ ਸਾਰੀਆਂ ਸੁਵਿਧਾਵਾਂ ਦੇਵਾਂਗੇ ਜੀ ਇੱਥੇ। ਇੱਕ ਸਭ ਤੋਂ ਵੱਡੀ ਨਾ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵਾਰਡ ਨੰਬਰ 5 ਦੇ ਵਾਸੀਆਂ ਨੂੰ ਕਿ ਅਸੀਂ ਆਨੰਦ ਬਸਤੀ 'ਚ ਗਏ, ਉੱਥੇ ਨਾ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਕੋਈ ਬੋਰ ਨਹੀਂ ਕਰਾ ਕੇ ਦਿੱਤਾ ਪੂਰੀ ਆਨੰਦ ਬਸਤੀ ਦੇ ਵਿੱਚ, ਲੋਕ ਨਾ ਭਾਂਡਿਆਂ 'ਚ ਬਰਤਨਾਂ 'ਚ ਪਾਣੀ ਭਰ ਭਰ ਕੇ 10-10, 12-12 ਬਰਤਨ ਘਰਾਂ 'ਚ ਰੱਖ ਰਹੇ ਨੇ। ਅਸੀਂ ਉਹਨਾਂ ਨੂੰ ਪੁੱਛਿਆ, ਕਹਿੰਦੇ ਪਾਣੀ ਦਾ ਕੋਈ ਪਤਾ ਨਹੀਂ, ਆਵੇ ਕਿ ਨਾ ਆਵੇ, ਕਦੋਂ ਆਵੇ, ਸਵੇਰ ਨੂੰ ਆਵੇ, ਸ਼ਾਮ ਨੂੰ ਆਵੇ, ਉਹ 10-10, 12-12 ਜਿਹੜੇ ਬਰਤਨ ਨੇ ਵਿਚਾਰੇ ਆਪਦੇ, ਉਹ ਭਰ ਕੇ ਰੱਖ ਰਹੇ ਨੇ। ਜੇਕਰ ਅਸੀਂ ਵਾਰਡ ਨੰਬਰ 5 ਦੇ ਵਿੱਚ ਜਿੱਤਦੇ ਹਾਂ, ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ, ਤੇ ਅਸੀਂ ਵਾਅਦਾ ਕਰਦੇ ਹਾਂ ਕਿ ਟੈਂਕੀ ਦਾ ਪ੍ਰਬੰਧ ਹੈ ਜਿਹੜਾ ਆਨੰਦ ਬਸਤੀ 'ਚ ਅਸੀਂ ਕਰਾ ਕੇ ਦੇਵਾਂਗੇ, ਬੋਰ ਕਰਾ ਕੇ ਦੇਵਾਂਗੇ, ਜਿੰਨੇ ਵੀ ਤਹਿਸੀਲ ਦੇ ਨਾਲ ਜਿੰਨੀਆਂ ਵੀ ਕਲੋਨੀਆਂ ਨੇ ਉੱਥੇ ਵੀ ਅਸੀਂ ਪੱਕੀਆਂ ਸੜਕਾਂ ਦਾ ਵਾਅਦਾ ਕਰਕੇ ਆਇਆ, ਇਹਨਾਂ ਨੂੰ ਸੀਵਰੇਜ ਦਾ ਵਾਅਦਾ ਕਰਕੇ ਆਇਆ। ਬਸ਼ਰਤ ਇਹ ਆ ਕਿ ਸਾਨੂੰ ਵੱਧ ਤੋਂ ਵੱਧ ਗਿਣਤੀ ਜਿਤਾਓ ਤਾਂ ਕਿ ਅਸੀਂ ਵਾਰਡ ਨੰਬਰ 5 ਦਾ ਕੰਮ ਕਰਾ ਸਕੀਏ। ਸਾਡਾ ਮਨ ਦੁਖਦਾ ਜਦੋਂ ਅਸੀਂ ਜਾਂਦੇ ਹਾਂ, ਸਾਡੀਆਂ ਮਾਵਾਂ ਨੇ ਘੜੇ ਚੁੱਕੇ ਨੇ ਸਿਰਾਂ ਦੇ ਉੱਤੇ, ਭਾਂਡੇ ਭਰ ਭਰ ਕੇ ਪਾਣੀਆਂ ਦੇ ਰੱਖੇ ਨੇ, ਉਹ ਵਿਚਾਰੇ ਪਤਾ ਨਹੀਂ ਕਿਵੇਂ ਲੈ ਕੇ ਆਉਂਦੇ ਨੇ, ਉਹਨਾਂ 'ਚ ਵੀ ਪਾਣੀ ਭਰ ਭਰ ਰੱਖਿਆ, ਬਹੁਤ ਮੰਦਾ ਹਾਲ ਆ ਜੀ, ਜਾ ਕੇ ਵੇਖੋ ਤੁਸੀਂ।